ਅੱਜ ਅਸੀਂ ਗੱਲ ਕਰਾਂਗੇ ਐਲੋਵੇਰਾ ਦੀ। ਅਤੇ ਐਲੋਵੇਰਾ ਜਿਹੜਾ ਹੈਗਾ ਇੱਕ ਪੌਦਾ ਹੈ, ਇਹ ਐਂਟੀਆਕਸੀਡੈਂਟ ਇਹਦੀ ਸਲਾਹੀਅਤ ਹੈ। ਅੱਛਾ ਵਿਟਾਮਿਨਸ ਇਹਦੇ ਅੰਦਰ ਹੁੰਦੇ ਨੇ। ਇਹਦੀ ਕਰੀਮਸ ਬਣਦੀਆਂ, ਜੈਲਸ ਬਣਦੀਆਂ, ਜਿਹੜੀਆਂ ਪੌਦੇ ਨੂੰ ਅਲਟਰਾ ਵਾਇਲਟ ਰੇਜ਼ 'ਤੇ ਜਿਹੜੀਆਂ ਤੁਹਾਡੇ ਚਿਹਰੇ 'ਤੇ ਆ ਰਹੀਆਂ ਹੁੰਦੀਆਂ ਉਹਨਾਂ ਤੋਂ ਮਹਿਫੂਜ਼ ਰੱਖਦਾ ਹੈ, ਝੁਰੀਆਂ ਤੋਂ ਬਚਾਉਂਦਾ ਹੈ, ਅਤੇ ਬਹੁਤ ਸਾਰੇ ਫਾਇਦੇਮੰਦ ਨੇ। ਅਤੇ ਇਸ ਲਈ ਤੁਹਾਨੂੰ ਸਿਲੈਕਟ ਕਰਨਾ ਪਏਗਾ ਇਹ ਮਟੀਰੀਅਲ ਕਿ ਤੁਸੀਂ ਕਿਸ ਤਰ੍ਹਾਂ ਲਗਾਉਣਾ ਹੈ। ਅਤੇ ਪਹਿਲੇ ਤੁਸੀਂ ਕਾਓ ਡੰਗ ਲੈ ਲਓਗੇ, ਉਹਦੇ ਵਿੱਚ ਤੁਸੀਂ ਥੋੜ੍ਹੀ ਜਿਹੀ ਮਿੱਟੀ ਲੈ ਲਓਗੇ। ਕਾਓ ਡੰਗ ਔਰ ਮਿੱਟੀ ਨੂੰ ਮਿਕਸ ਕਰਕੇ ਇੱਕ ਮਿਕਸਿੰਗ ਮਟੀਰੀਅਲ ਬਣਾ ਲਓਗੇ। ਉਹ ਮਿਕਸਿੰਗ ਮਟੀਰੀਅਲ ਜਿਹੜਾ ਹੈਗਾ ਤੁਸੀਂ ਇੱਕ ਗਮਲਾ ਸਿਲੈਕਟ ਕਰੋਗੇ। ਉਹ ਗਮਲੇ ਦੇ ਥੱਲੇ ਇੱਕ ਸੁਰਾਖ ਹੁੰਦਾ ਹੈ। ਉਹ ਸੁਰਾਖ ਨੂੰ ਤੁਸੀਂ ਕੋਈ ਡਿਕਰੀ ਜਿਹੀ ਜਿਹੜੀ ਕਰਵ ਸ਼ੇਪ ਦੀ ਹੋਵੇ ਉਹ ਉਸ ਪੌਦੇ ਰੱਖ ਦਿਓਗੇ। ਇਸ ਤਰ੍ਹਾਂ ਰੱਖੀ ਜਾਵੇ ਕਿ ਉਹਦਾ ਸੁਰਾਖ ਬੰਦ ਵੀ ਨਾ ਹੋ ਜਾਏ ਅਤੇ ਟੇਢੀ ਜਿਹੀ ਹੋਵੇ, ਅਤੇ ਉਹਦੇ ਉੱਤੇ ਮਿੱਟੀ ਪਾਓਗੇ ਅਤੇ ਆਪਣਾ ਗਮਲਾ ਭਰ ਲਓਗੇ। ਜਦੋਂ ਤੁਸੀਂ ਆਪਣਾ ਗਮਲਾ ਮੁਕੰਮਲ ਤੌਰ 'ਤੇ ਭਰ ਲਓਗੇ ਅਤੇ ਫਿਰ ਤੁਸੀਂ ਐਲੋਵੇਰਾ ਦੇ ਛੋਟੇ ਪੌਦੇ ਸਿਲੈਕਟ ਕਰੋਗੇ, ਮਦਰ ਪਲਾਂਟ, ਉਹਨਾਂ ਨੂੰ ਤੁਸੀਂ ਉਸ ਸਾਈਡ 'ਤੇ ਸ਼ਿਫਟ ਕਰੋਗੇ ਉਸ ਗਮਲੇ ਦੇ ਵਿੱਚ। ਫਿਰ ਉਹਦੀ ਵਾਟਰਿੰਗ ਕਰ ਦੋਗੇ ਅਤੇ ਇਨਸ਼ਾ ਅੱਲਾਹ ਤਾਲਾ ਤੁਹਾਡਾ ਬੜਾ ਅੱਛਾ ਰਿਜ਼ਲਟ ਹੋਏਗਾ ਔਰ ਤੁਹਾਡੇ ਕੋਲ ਆਪਣਾ ਐਲੋਵੇਰਾ ਤਿਆਰ ਹੋ ਜਾਏਗਾ। ਔਰ ਫਿਰ ਇਹ ਅੱਗੇ ਖੁਦ ਹੀ बढ़ਦਾ ਰਹਿੰਦਾ ਹੈ। ਤੁਸੀਂ ਇਹਨੂੰ ਦੇਖੋਗੇ ਅਤੇ ਇਹ ਤੁਹਾਡਾ बढ़ਦਾ ਰਹੇਗਾ ਔਰ ਬਹੁਤ ਅੱਛਾ ਹੋ ਜਾਏਗਾ। ਅਤੇ ਤੁਹਾਨੂੰ ਇਨਸ਼ਾ ਅੱਲਾਹ ਤਾਲਾ ਆਪਣੀ ਤੁਸੀਂ ਜੈਲ ਬਣਾ ਸਕਦੇ ਹੋ, ਬਹੁਤ ਸਾਰੀਆਂ ਚੀਜ਼ਾਂ ਦਾ ਇਸਤੇਮਾਲ ਕਰ ਸਕਦੇ ਹੋ। ਮਜ਼ੀਦ ਉਹਦੀਆਂ ਚੀਜ਼ਾਂ ਦੇਖਣ ਲਈ ਤੁਸੀਂ ਗੂਗਲ ਤੋਂ ਸਪੋਰਟ ਲੈ ਸਕਦੇ ਹੋ।